ਇਹਨੂੰ ਐਵੇਂ ਚੈਨਾ ਲੈ ਜਾਣਾ ਲਾਈਫ ਫਾਇਰ ਕਰੇ ਵਾਈਡ ਐਂਗਲ ਖੁੱਲਾ ਸਾਹਮਣੇ से सोड़ा काम भाई भला डिटेल दी भी है कितने एचपी ਦਾ इंजन है 18 ਦਾ ਜੀ ਤੇ कितने आरपीएम ਜੀ आरपीएम कितने 325 ਤੇ ਕਿਤਨੇ ਇੱਕ ਆਟਾ ਪੀ ਜਾਂਦਾ ਘੰਟੇ ਦੇ ਵਿੱਚ ਕੀ ਚਲਾਉਂਦੇ ਹੋ ਇਸ ਇੰਜਨ ਤੇ ਚੱਕੀ ਛਾਨਣਾ ਸਾਰਾ 10 ਮਨ ਸੇ ਕੱਢ ਜਾਂਦਾ ਨਾ ਘੰਟੇ ਤੇ ਐਵਰੇਜ ਤੇਲ ਦੀ ਕਿਤਨੀ ਹੈ ਇਸ ਤਕਰੀਬਨ ਘੰਟੇ ਵਿੱਚ 4 ਲੀਟਰ ਪੀਂਦਾ ਚੱਕੀ ਤੇ ਜੀ ਤੇ ਆਰੇ ਤੇ ਜਿਹੜਾ ਤਰਵਾਏ ਤੂੰ ਨੇੜੇ ਰਹਿੰਦਾ ਚਲੋ ਕਰੋ ਸਟਾਰਟ ਆ ਜਾ ਇਹਨੂੰ ਮਾਰ ਯਾਰ ਅਜੇ ਕਈ ਦੇਖੋ ਆ ਜਾ ਇਹਨੂੰ ਸਟਾਰਟ ਕਰ ਜਾ ਇਹਨੂੰ एक मिनट उस्ताद जी क्या है ये है तो ਉਹ ਗੇਰ ਤੇ ਕੱਢਿਆ ਮੈਂ ਚਾੜਨੇ ਚੱਕੀ ਦਾ ਕੀ ਚਲਾਵਣਾ
ਇੰਦਾ ਕੋ ਪੱਕਾ ਪੱਕਾ ਕਰ ਇੰਦਾ ਕੋ ਪੱਕਾ ਪੱਕਾ ਕਰ ਕਰਨਾ